एमी जी सत श्रीकाल निकी जी आया नू बहुत बहुत प्यार पर सत श्रीकाल जी थैंक यू सो मच और तुहानू देख के मैनू एक लुक से तुहाडे बहुत चेंज लग गया तुसी काफ़ी पहले ना वेट लूज किया ए निका दा जैलदा टू दे करैक्टर दे कारण या जस्ट इदां ही नहीं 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 जो लाइक एक तो फिटनेस जरूरी हुई है ना सो एक दो चैलेंजेस किसी ने कहा कि इदा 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 सो मैं कहा जिहड़ी चीज़ पॉसीबल हो सकती है खास करके जिहड़ी आपां मेहनत कर सकते हैं वह भी तो जिहड़ी चीज़ पैसे नाल सॉर्टेड आउट हो सकती है वह भी नहीं कदे दिमाग ते पहुँच पाया तो जी आप हाथों ना ही कर सकते तो पाने कहते हैं सो ज एक फिल्म के करैक्टर लगा तो यह 70-80s की फिल्म है ये तो उदो वैल बॉटम पाँदे से ना स्किन टाइट शर्ट्स होंगे वड्डे कलर वाली सो जो वो मैं अनफिटियाँ हों फिर मैं लाइक वधिया नहीं लगना वो तो दैट साइड वो फिटनेस जरूरी सी बाकी एक तो साढ़े अगले प्रोजेक्ट आने फिटनेस बहुत ज़्यादा जरूरी सी ओके सो स्टोरी के डिफरेंट की होगा पहली मूवी का नालों स्टोरी जी करैक्टर ऑलमोस्ट सेम ने सारी फिल्म के लाइक 90-95% सेम ने सारे करैक्टर तो फिल्म के लाइक यगी जिमें पीरियड मैं तुम्हें दसा भी 40-50 साल पुरानी फिल्म लाइक प्रेजेंट टाइम की सी ये पुरानी फिल्म तो स्टोरी हैगी रोमांटिक कॉमेडी फिल्म के जदोजहद मेरे विआह की बट अलग तरीके इतने कोई होर सिचुएशन बनिया हुई ने इतने होर तरीके ने तो होर लुक होर आ कपड़े होर ने सारा कुछ डिफरेंट विआह का तुम नाम लिया तो कितने दूजा विआह तो नहीं होने वाला फिल्म ये नहीं मैं तुम्हें दस सकता जो तुम फिल्म के वधिया लगेगा चंगा लगेगा जो तुम फिल्म आके देखो सो किन्ने गीत हैं ये और फिल्म के पांच गाने हैं जी तो दो गीत मैं गाए एक वीत बलजीत भाजी ने गाया तो एक सदीक साहब का असी रखिया लाइक पुराना गाना लैके असी वो राइट्स लाए तो सदीक साहब का गाना रखिया तो एक करमजीत भाजी ने गाया ओके सो जी थोड़े दो गीत हैं उन्होंने दोनों गीतों में मैंने पता है कि दोनों ही बहुत फंटैसटिक हो गए लेकिन फिर भी मैं चाहवागी एक गीत सानू सुना के दसो जरूर ये डुएट गाना है तो जिम्मे पहली लाइन कुड़ी कहती है दूजी लाइन मैं कहना सारे अंडरस्टैंड कर लूँगा आई थिंक सो गीत रिलीज हो चुका आई थिंक कई सुन लिया होना जेब विचों की लभदा ओ लब्बा तेरे लई गानी अलड़े गानी दस मैं की करनी जरूरी प्यार च निशानी अलड़े गानी दस मैं की करनी जरूरी प्यार च निशानी अलड़े कहना हो एक चित करे तेनू लै देवा लो कट्टे अपने मैं नाम दा रहन देवे कोई घरे दस दूगा तेनू पता ही है जहान दा होनू फिर आपे देख लू ओनू फिर आपे देख लू कोई वेखे मार के तां पानी अलड़े जेब विचों की लभदा ओ लब्बा तेरे लई गानी अलड़े थैंक यू वाओ वेरी नाइस और एक्टिंग नू तुसी इन्नी वधिया तरीके नाल करदे हो कि बड़ी नैचुरल जी लगदी आ ओदे लई कोई प्रैक्टिस करनी पैंदी पहला कि नहीं ਤੁਸੀਂ ਐਕਟਿੰਗ ਨਾ ਕਰੋ ਤੇ ਉਹ ਨੈਚੁਰਲ ਲੱਗਦੀ ਐਕਟਿੰਗ ਨਾ ਕਰੋ ਨੈਚੁਰਲ ਜੇ ਐਕਟਿੰਗ ਕਰੋਗੇ ਤਾਂ ਫੜੇ ਜਾਓਗੇ ਜੇ ਵੇਖੋ ਜਿਵੇਂ ਪੁਰਾਣਾ ਹੁੰਦਾ ਸੀ ਨਾ ਜਿਵੇਂ ਕੋਈ ਆਪਾਂ ਸਟੇਜ ਕਰਦੇ ਹਾਂ ਥੋੜ੍ਹਾ ਲਾਊਡ ਬੋਲਣਾ ਹੁੰਦਾ ਕਿਉਂਕਿ ਪਿੱਛੇ ਬੈਠੇ ਹੁੰਦੇ ਲਾਊਡ ਬੋਲਣਾ ਹੁੰਦਾ ਅਤੇ ਉਹ ਜਦੋਂ ਆਪਾਂ ਫਿਲਮ ਦੇ ਵਿੱਚ ਜਾਂ ਸਾਹਮਣੇ ਡਾਇਲੋਗ ਦੇ ਵਿੱਚ ਉਹਦਾ ਲਾਊਡ ਬੋਲਦਾ ਥੋੜ੍ਹਾ ਹੈਵੀ ਲੱਗਦਾ ਜਿਵੇਂ ਪੁਰਾਣੀਆਂ ਫਿਲਮਾਂ 'ਚ ਹੁੰਦਾ ਸੀਗਾ ਅੱਜ ਕੱਲ੍ਹ ਹੋਇਆ ਪਿਆ ਫੋਰ ਐਗਜ਼ਾਮਪਲ ਕੋਈ ਬੰਦਾ ਆਉਂਦਾ ਗੇਟ ਤੋਂ ਪਹਿਲਾਂ ਉਹਨੇ ਹਾਂਜੀ ਸਤਿ ਸ਼੍ਰੀ ਅਕਾਲ ਜੀ ਆਓ ਜੀ ਬੈਠੋ ਜੀ ਇਹ ਕੁਛ ਹੁੰਦਾ ਸੀਗਾ ਪਹਿਲਾਂ ਅਤੇ ਹੁਣ ਨੋਰਮਲ ਗੱਲ ਹੋ ਗਿਆ ਇੱਥੇ ਮੇਰੇ ਪਾਇਲਟ ਮਾਈਕ ਲੱਗਿਆ ਹੋਊਗਾ ਜਦੋਂ ਮੈਂ ਆਪਣਾ ਸ਼ੂਟਿੰਗ ਕਰਦਾ ਹੁੰਦਾ ਹੈ ਨਾ ਅਤੇ ਡੱਬਿੰਗ ਦੇ ਵਿੱਚ ਵੀ ਹੈ ਸਾਰਾ ਕੁਛ ਮੈਂ ਹੁਣ ਜੇ ਅੱਜ ਕੱਲ੍ਹ ਦਾ ਦੇਖੋਗੇ ਆਪਾਂ ਹਾਂਜੀ ਸਤਿ ਸ਼੍ਰੀ ਅਕਾਲ ਜੀ ਮੱਥਾ ਟੇਕਦਾ ਆਓ ਬੈਠੋ ਜੀ ਹਾਂਜੀ ਸਮਾਈਲ ਕਰਕੇ ਬੋਲ ਲੈਣਾ ਇੰਨਾ ਲਾਊਡ ਬੋਲ ਲਾਣੋ ਜਿੰਨਾ ਤੁਸੀਂ ਨੋਰਮਲ ਲੱਗੂਗਾ ਲੋਕਾਂ ਲੱਗੂਗਾ ਵੀ ਇੱਦਾਂ ਮੋਸਟਲੀ ਆਪਾਂ ਇੱਦਾਂ ਹੀ ਗੱਲ ਕਰਦੇ ਨਾ ਆਓ ਜੀ ਬੈਠੋ ਜੀ ਸੋ ਦੈਟਸ ਵੈਰੀ ਡਿਫਰੈਂਟ ਓਕੇ ਸਰ ਇਹਦੀ ਸ਼ੂਟਿੰਗ ਕਿੱਥੇ ਕਿੱਥੇ ਹੋਈ ਕਿਹੜੀ ਕਿਹੜੀ ਲੋਕੇਸ਼ਨਸ ਤੇ ਹੋਈ ਹਾਂਜੀ ਇਹ ਫਿਲਮ ਸਾਰੀ ਸਾਡੀ ਰਾਜਸਥਾਨ ਸ਼ੂਟ ਹੋਈ ਹੈ ਜੀ ਗੰਗਾਨਗਰ ਰੌਣ ਉਹਨਾਂ ਦਾ ਇਲਾਕਾ ਰੌਣ ਉਹਨਾਂ ਦੇ ਪਿੰਡਾਂ ਵੱਲ ਅਤੇ ਉੱਧਰ ਗੰਗਾਨਗਰ ਅਸੀਂ ਸ਼ੂਟ ਕੀਤੀ ਹੈ ਸਾਡਾ ਰਾਈਟਰ ਆ ਜਿਹੜਾ ਜਗਦੀਪ ਭਾਅ ਜੀ ਅਤੇ ਉਹਦਾ ਵੀ ਪਿੰਡ ਉੱਥੇ ਸੀ ਉਹਦੇ ਘਰ ਹੀ ਅਸੀਂ ਸ਼ੂਟ ਕੀਤੀ ਹੈ ਓਕੇ ਸੋ ਸ਼ੂਟਿੰਗ ਦੇ ਦੌਰਾਨ ਬਹੁਤ ਸਾਰੀਆਂ ਖੱਟੀਆਂ ਮਿੱਠੀਆਂ ਯਾਦਾਂ ਜੁੜੀਆਂ ਹੁੰਦੀਆਂ ਸ਼ੂਟਿੰਗ ਦੀਆਂ ਸੋ ਕੋਈ ਅਜਿਹੀ ਯਾਦ ਤੁਹਾਡੇ ਦਿਲ 'ਚ ਵੀ ਹੋਵੇ ਲਾਈਕ ਸਾਰਾ ਸਾਡਾ ਬਹੁਤ ਸਮੂਥਲੀ ਹੋਇਆ ਫਿਲਮ ਦੇ ਵਿੱਚ ਸਾਰਾ ਕੰਮ ਪਰ ਦੋ ਤਿੰਨ ਚੀਜ਼ਾਂ ਸੀਗੀਆਂ ਮਤਲਬ ਜਿੱਦਣ ਸਕੂਟਰ ਵਾਲਾ ਸੀਨ ਹੁੰਦਾ ਸੀ ਸਕੂਟਰ ਨਹੀਂ ਸਟਾਰਟ ਹੁੰਦਾ ਜਿੱਦਣ ਬੱਸ ਵਾਲਾ ਸੀਨ ਹੁੰਦਾ ਬੱਸ ਨਹੀਂ ਸਟਾਰਟ ਹੁੰਦੀ ਠੰਡ ਬਹੁਤ ਕਿਉਂਕਿ ਪੀਰੀਅਡ ਫਿਲਮ ਸੀਗੀ ਚੀਜ਼ਾਂ ਸਾਰੀਆਂ ਪੁਰਾਣੀਆਂ ਲੈ ਕੇ ਆਉਣੀਆਂ ਜਿਹੜੀਆਂ ਮਤਲਬ ਵਿੰਟੇਜ ਦੀਆਂ ਚੀਜ਼ਾਂ ਹੁੰਦੀਆਂ ਸੀਗੀਆਂ ਉਹ ਠੀਕ ਆ ਲੁੱਕ ਵਾਈਜ਼ ਠੀਕ ਲੱਗਦੀਆਂ ਕਈ ਰੇਂਜ ਰੁੰਜ ਨਹੀਂ ਕੰਮ ਕਰਦੇ ਇੱਕ ਠੰਡ ਹੁੰਦੀ ਸੀਗੀ ਸਵੇਰੇ ਟੇਢਾ ਕਰ ਲਓ ਸਕੂਟਰ ਮੂਧਾ ਕਰ ਲਓ ਫਿਰ ਉਹ ਕਈ ਸੀਨ ਸਾਨੂੰ ਸਕੂਟਰ ਸਕਾਟਰ ਛੱਡ ਕੇ ਮਗਾ ਤੁਸੀਂ ਸਾਈਕਲ ਹੀ ਫੜਾਓ ਯਾਰ ਸਾਈਕਲ ਤੇ ਕਰਦੇ ਸੋ ਡਾਇਲੌਗ ਕੋਈ ਇਦਾਂ ਦਾ ਜਿਹੜਾ ਬੜਾ ਫੇਵਰੇਟ ਹੋਏ ਤੁਹਾਨੂੰ ਮਜ਼ਾ ਆਉਂਦਾ ਹੋਵੇ ਬਾਰ ਬਾਰ ਤੁਸੀਂ ਵੀ ਉਹਨੂੰ ਦੁਹਰਾਉਂਦੇ ਹੋ ਇਕੱਲੇ ਬੈਠੇ ਵੀ ਮੈਂ ਤੁਹਾਨੂੰ ਇੱਦਾਂ 'ਚ ਦੱਸ ਨਹੀਂ ਸਕਦਾ ਫਿਲਮ ਦੇ ਵਿੱਚ ਜੋ ਤੁਸੀਂ ਜਾਓਗੇ ਤੁਸੀਂ ਫਿਲਮ ਦੇ ਵਿੱਚ ਡਾਇਲੋਗ ਇੱਕ ਜਦੋਂ ਉਹਦੇ 'ਚ ਪਿੱਕ ਕੀਤਾ ਨਿੱਕਾ ਜੈਲ ਦਾ 3 ਜਦੋਂ ਤੁਹਾਡੇ ਲਈ ਇੱਥੇ ਕਰਨਾ ਹੈ ਤਾਂ ਨਿੱਕਾ ਜੈਲ ਦਾ 2 ਦਾ ਤੁਹਾਡੇ ਕੋਲ ਡਾਇਲੋਗ ਬੋਲ ਕੇ ਜਾਵਾਂਗੇ ਚਲੋ ਫਿਰ ਨਿੱਕਾ ਜੈਲ ਦਾ 1 ਦਾ ਡਾਇਲੋਗ ਹੋ ਜਾਏ ਹਾਂਜੀ ਅਤੇ ਨਿੱਕੇ ਜੈਲ ਦਾ 1 ਦਾ ਡਾਇਲੋਗ ਆ ਬੇਬੇ ਸ਼ਾਂਤੀ ਤੁਹਾਨੂੰ ਕਰੈਕਟਰ ਯਾਦ ਹੋਣਾ ਸ਼ਾਇਦ ਤੁਸੀਂ ਵੇਖੇ ਹੋਵੇ ਫਿਲਮ ਦੇ ਵਿੱਚ ਕੈਰੀ ਦੇ ਵਿੱਚ ਨਹੀਂ ਹੈਗੀ
ਬੇਬੇ ਆਪਣਾ ਪੱਕਾ ਆਪਾਂ ਸ਼ਾਂਤੀ ਲੈ ਕੇ ਆਉਣੀ ਹੈ ਘਰ। ਅਤੇ ਉਹ ਫਿਲਮ ਦਾ ਜਿਹੜਾ ਉਹ ਸ਼ਾਂਤੀ ਵਾਲਾ ਕਰੈਕਟਰ ਸੀ ਉਹ ਅਸੀਂ ਹੁਣ ਨਿੱਕਾ ਜਲ ਦਾ 3 ਦੇ ਵਿੱਚ ਜਾਂ ਅਸੀਂ 1 ਸਤੰਬਰ ਅਕਤੂਬਰ ਦੇ ਵਿੱਚ ਉਹ ਕਰੈਕਟਰ ਕਰਾਂਗੇ, ਜਿਵੇਂ ਸ਼ਾਂਤੀ ਲੱਸੀ ਲੈਣ ਜਾਂਦੀ ਸੀ ਐਤ ਕਿ ਫਿਰ ਬੇਬੇ ਲੱਸੀ ਲੈਣ ਭੇਜਾਂਗੇ। ਜੀ ਓਕੇ, ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਗੱਲਬਾਤ ਕਰਕੇ, ਔਰ ਸਾਡੀਆਂ ਜਿਹੜੀਆਂ ਉਮੀਦਾਂ ਹਨ ਇਸ ਫਿਲਮ ਦੇ ਨਾਲ ਵੀ ਜੁੜੀਆਂ ਹੋਈਆਂ ਹਨ। ਜਿਸ ਤਰ੍ਹਾਂ ਇਹ ਪਹਿਲੀ ਫਿਲਮ ਸਾਡੇ ਸਾਰਿਆਂ ਦੇ ਦਿਲਾਂ 'ਤੇ ਇੱਕ ਛਾਪ ਛੱਡ ਕੇ ਗਈ, ਉਮੀਦ ਕਰਦੇ ਹਾਂ ਕਿ ਫਿਲਮ ਵੀ ਜ਼ਰੂਰ ਇੱਕ ਗਹਿਰੀ ਛਾਪ ਛੱਡ ਕੇ ਜਾਏਗੀ, ਔਰ ਤੁਹਾਡੀ ਲੁੱਕ ਜਿਹੜੀ ਆ ਸਾਨੂੰ ਇੱਕ ਨਵੀਂ ਲੁੱਕ 'ਚ ਤੁਸੀਂ ਦੇਖੋਗੇ ਇਸ ਫਿਲਮ ਦੇ ਵਿੱਚ ਵੀ। ਔਰ ਲੁੱਕ ਦੇ ਨਾਲ ਜੇ ਗੱਲ ਚੱਲੇ ਥੋੜ੍ਹੀ ਜਿਹੀ, ਉਹ ਵੀ ਮੈਂ ਪੁੱਛਦੀ ਜਾਵਾਂ ਜਾਂਦੇ ਜਾਂਦੇ ਹਾਂ ਕਿ ਜਦੋਂ ਵੀ ਕੋਈ ਫਿਲਮ ਦੀ ਸਟੋਰੀ ਲਾਈਨ ਤੁਸੀਂ ਸੁਣਦੇ ਹੋ ਔਰ ਫਿਲਮ ਓਵਰਆਲ ਤੁਸੀਂ ਦੇਖਦੇ ਹੋ, ਉਹਦੇ ਵਿੱਚ ਜਿਹੜੀ ਲੁੱਕ ਹੁੰਦੀ ਆ ਉਹ ਤੁਸੀਂ ਉਹਦੇ ਵਿੱਚ ਥੋੜ੍ਹਾ ਆਪਣਾ ਵੀ ਹੇਰ ਫੇਰ ਕਰਦੇ ਹੋ ਜਾਂ ਜਿਸ ਤੁਹਾਨੂੰ ਉਹਦੇ ਡਾਇਰੈਕਟਰ ਦੇ ਮੁਤਾਬਿਕ ਚੱਲਣਾ ਪੈਂਦਾ? ਨਹੀਂ, ਉਹ ਸਾਰੀ ਟੀਮ ਹੁੰਦੀ ਆ, ਟੀਮ ਵਰਕ ਹੀ ਹੈ ਸਾਰਾ, ਸਾਰੀ ਟੀਮ ਦੀ ਸੁਣਨੀ ਪੈਂਦੀ ਆ, ਪ੍ਰੋਡਕਸ਼ਨ ਡਿਜ਼ਾਈਨਰਸ, ਰਾਈਟਰਸ, ਡਾਇਰੈਕਟਰ, ਸਾਰੇ ਜਣੇ, ਜਿਹੜਾ ਇੱਕ ਸਿੱਟਾ ਨਿਕਲਦਾ ਸਾਰਿਆਂ ਦੇ ਵੀ ਅੱਡ ਅੱਡ ਪੁਆਇੰਟ ਹੁੰਦੇ ਆ, ਸਾਰਿਆਂ ਦੇ ਲਿਖੇ ਜਾਂਦੇ ਆ, ਉਹ ਡਿਜ਼ਾਈਨ ਕੀਤਾ ਜਾਂਦਾ ਕਰੈਕਟਰ ਵੀ ਇੱਦਾਂ ਦਾ ਹੋਊਗਾ। ਅਤੇ ਉਹ ਜੇ ਲੱਗਦਾ ਮੇਰਾ ਕੰਫਰਟ ਲੈਵਲ, ਹੁਣ ਮੈਂ ਇਕੱਲਾ ਅੜ ਜਾਂ 3 ਬੰਦੇ ਕਹਿਣ ਵੀ ਨਹੀਂ, ਅਤੇ ਉੱਥੇ ਬੈਟਰ ਇਹ ਆ ਵੀ ਜੇ ਉਹ 3 ਕਹਿ ਰਹੇ ਆ ਨਾ ਤਾਂ ਉਹ ਸਹੀ ਨੇ, ਫਿਰ ਮੈਂ ਇਕੱਲਾ ਗਲਤ ਹੋ ਸਕਦਾ ਉਸ 'ਚ। ਅਤੇ ਉਹ ਜਿੱਥੇ ਵੀ ਵਿੱਚ ਵਿਚਾਲੇ, ਜਿੱਥੇ ਵੀ ਐਵਰੇਜ ਗੱਲ ਲੱਗਦੀ ਆ, ਉਹ ਆਪਾਂ ਉਹ ਸਾਰਟ ਆਊਟ ਕਰ ਲਈ ਜਾਂਦੇ। ਓਕੇ ਸਰ, ਜਾਣ ਤੋਂ ਪਹਿਲਾਂ ਸਾਡੇ ਦਰਸ਼ਕਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ? ਬਸ ਇਹੋ ਆ ਜੀ ਵੀ ਤੁਸੀਂ ਸਾਰੇ ਜਣੇ ਜ਼ਰੂਰ ਜਾ ਕੇ ਫਿਲਮ ਵੇਖੋ, ਤੁਸੀਂ ਨਿਰਾਸ਼ ਨਹੀਂ ਹੋਵੋਗੇ, ਫਿਲਮ ਤੁਹਾਨੂੰ ਬਹੁਤ ਜ਼ਿਆਦਾ ਵਧੀਆ ਲੱਗੂਗੀ। ਥੈਂਕ ਯੂ, ਅਤੇ ਚਲੋ ਜੀ ਅਸੀਂ ਵੀ ਲੈਣੇ ਤੁਹਾਡੇ ਕੋਲੋਂ ਇਜਾਜ਼ਤ। ਉਮੀਦ ਕਰਦੇ ਹਾਂ ਕਿ ਤੁਹਾਨੂੰ ਅੱਜ ਦੀ ਪੇਸ਼ਕਸ਼ ਪਸੰਦ ਆਈ ਹੋਵੇਗੀ, ਤੁਹਾਨੂੰ ਵਾਪਸ ਮਿਲਦੇ ਹਾਂ ਅਸੀਂ ਇੱਕ ਨਵੀਂ ਪੇਸ਼ਕਸ਼ ਦੇ ਨਾਲ। ਤੁਸੀਂ ਰੱਖੋ ਆਪਣਾ ਬਹੁਤ ਸਾਰਾ ਧਿਆਨ, ਸਾਰਾ ਦਿਨ ਸਾਰੀ ਰਾਤ ਦੇਖਦੇ ਰਹੋ ਸਾਂਝਾ ਪੰਜਾਬ ਸਾਡੇ ਨਾਲ।